सिख धर्म की हर गतिविधि अते गुरबाणी वास्ते हुने सब्सक्राइब करो गुरबाणी अखंड बाणी अते नोटिफिकेशंस वास्ते बेल नूं रिंग करो। वाहेगुरु जी का खालसा वाहेगुरु जी की फतेह। गुरु प्यारियो, अक्सर असीं वेखदे आं पिंडां दे विच डोलियां फड़ के या रेहड़ियां उत्ते या अजकल वैनां दे विच वी कार सेवा वाले बाबे बहुत घूमते ने, जो घर घर चो अनाज आटा या पैसे भी इकट्ठे करते हुए अक्सर देखे जा सकते हैं। पर की तुसी इमेजिन कर सकते हो कि विदेशों विच जाके भी कार सेवा वाले बाबे यही काम करते हैं? आओ तुहानू यूके की एक वीडियो विखाने जिस दे विच अपने आप नू जथेदार कहाण वाला जदों एक सिख की दुकान के उत्ते गया तो उस सिख ने किदां बेइज्जत करके उसनू दुकान तो कढ़िया। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਬਾਬਾ ਜੀ? ਪੁੱਛਿਆ ਇੱਥੋਂ ਮੈਂ ਸਾਡੇ ਸਿੰਘਾਂ ਤੇ ਕਹਿੰਦੇ ਬਾਬਾ ਜੀ ਹੋਏ ਗੁਜਰਾਤੀ ਸਿੰਘਾਂ। ਹਾਂਜੀ ਬਾਬਾ ਜੀ, ਮਤਲਬ ਅਨੰਦਪੁਰ ਸਾਹਿਬ ਤੋਂ ਇੰਡੀਆ ਤੋਂ ਜੋ ਬਜ਼ੁਰਗ ਨਿਹੰਗ ਸਿੰਘਾਂ ਵਾਸਤੇ ਸਾਡੇ ਸ਼ਹਿਰ 'ਚ ਜਿੰਨੇ ਵੀ ਸਾਡੇ ਸਿੰਘ ਨੇ ਅਤੇ ਪਹੁੰਚਦੇ ਪਹੁੰਚਦੇ ਮਤਲਬ ਤੁਹਾਡੇ ਇੱਥੇ ਪਹੁੰਚੇ ਹਾਂ ਅਸੀਂ ਬਜ਼ੁਰਗ ਨਿਹੰਗ ਸਿੰਘਾਂ ਵਾਸਤੇ ਬੇਟਾ, ਅਸੀਂ ਜੋ ਅਨੰਦਪੁਰ ਸਾਹਿਬ ਦੇ ਵਿੱਚ ਪਹਾੜੀ ਕੱਟ ਕੇ ਕਮਰੇ ਬਣਾ ਰਹੇ ਹਾਂ ਔਰ ਕੁਛ ਵਿਧਵਾ ਔਰਤਾਂ ਨੇ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਮਤਲਬ ਉਹਨਾਂ ਦੇ ਵਾਸਤੇ ਬਾਬਾ ਜੀ ਕੁਛ। ਮੈਂ ਜਾਣਾ ਸੀ, ਮੈਂ ਜਾਊਂਗਾ, ਮੈਂ ਉੱਥੇ ਜਾ ਕੇ ਪੈਸੇ ਦੇਵਾਂਗਾ। ਅਸੀਂ ਲੋਕਾਂ ਨੂੰ ਦੇ ਦਾ ਪੈਸੇ ਨਹੀਂ ਬੇਟਾ, ਕਿਸੇ ਗੁਰਦੁਆਰੇ ਵਾਸਤੇ ਨਹੀਂ ਆਏ ਪੁੱਤਰ। ਮੈਨੂੰ ਤਕਲੀਫ ਨਹੀਂ, ਤੁਸੀਂ ਕਾਹਦੇ ਵਾਸਤੇ ਆਏ, ਕਾਹਦੇ ਵਾਸਤੇ ਨਾ ਆਏ। ਮੈਂ ਅੱਜ ਤੱਕ ਪੈਸੇ ਨਾ ਕੋਈ ਦਿੱਤੇ ਨਾ ਕੋਈ ਦੇਣੇ। ਤੁਸੀਂ ਦੋ ਜਣੇ ਹੁਣ ਹੋ ਸਕਦੇ ਚੋਰ ਹੋ ਸਕਦੇ, ਮੈਨੂੰ ਨਹੀਂ ਪਤਾ ਹੈ ਨਾ, ਹੋ ਸਕਦਾ। ਮੈਂ ਕਹਿੰਦਾ ਨੀ ਹੈਗੇ ਆ, ਹੋ ਸਕਦਾ ਨਹੀਂ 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 ਇੱਦਾਂ ਨੀ, ਮੈਂ ਕਹਿੰਦਾ ਮੰਗਾ ਲਈਏ, ਨਹੀਂ ਨਹੀਂ ਇੱਦਾਂ ਨੀ, ਮੈਂ ਮੰਗਾ ਲੈਣਾ ਝੂ ਚੋਰ ਤੇ ਬਣਾ ਦਿੱਤਾ ਸਾਨੂੰ ਹੋਰ ਪੁੱਤਰ ਕਿ ਗਾਲਾਂ ਵੀ ਗਾਲਾਂ ਤੇਰੇ ਦਰ ਤੇ ਆਤੀ ਆ। ਮੈਂ ਗਾਲ ਕੱਢੀ ਤੁਹਾਨੂੰ, ਮੈਂ ਗਾਲ ਕੱਢੀ ਤੁਹਾਨੂੰ, ਨਹੀਂ ਨਹੀਂ ਮੈਂ ਗਾਲ ਕੱਢੀ ਵੀ ਆ, ਨਹੀਂ ਇੱਕ ਗਾਲ ਮੈਂ ਤੁਹਾਨੂੰ ਕੱਢੀ। ਚੋਰ ਕਹਿੰਦੇ ਪੈਣਾ, ਨਹੀਂ ਚੋਰ ਨਹੀਂ ਕਿਹਾ, ਮੈਂ ਕਿਹਾ ਹੋ ਸਕਦਾ, ਮੈਂ ਕਿਹਾ ਨਹੀਂ ਤੂੰ ਚੋਰ ਆ, ਉਹਦਾ ਹੋਰ ਮਤਲਬ ਹੁੰਦਾ। ਇਹੀ ਬਣ ਗਿਆ ਹੈ, ਬਣ ਗਿਆ ਇਹ ਨਾ ਕਹੋ ਨਹੀਂ, ਉਹਦਾ ਨਾ ਕਰ ਦਿਓ ਚਲੇ ਜਾ। ਤੁਹਾਡੀ ਪੰਜਾਬੀ ਇੰਨੀ ਚੰਗੀ ਨਹੀਂ ਹੋ ਰਹੀ, ਪਤਾ ਨਹੀਂ ਲੱਗਦਾ। ਮੈਂ ਤੁਹਾਨੂੰ ਕਿਹਾ ਤੂੰ ਚੋਰ ਹੈਗਾ, ਮੈਂ ਕਿਹਾ ਹੋ ਸਕਦਾ, ਕਿਉਂਕਿ ਲੱਖਾਂ 'ਚ ਇੱਦਾਂ ਆਏ ਆ ਬਹੁਤ। ਨਹੀਂ ਪੁੱਤਰ ਅਸੀਂ ਜੇ 84 ਜੇ ਜੇ ਕੋ 84 'ਚ ਹੋਏ ਸੀ ਉਦੋਂ ਵੀ ਬਹੁਤ ਇੱਦਾਂ ਆਏ ਸੀਗੇ ਸਿੰਘ ਹੈ ਨਾ। ਮੈਂ ਕੋਈ ਦਵਾਨੀ ਦਿੱਤੀ ਨਾ, ਮੈਂ ਕਿਸ ਨੂੰ ਦੇ ਲਈ ਆ। ਜਿੱਥੇ ਮੈਂ ਦਾਨ ਜਿੱਥੇ ਮੈਂ ਦਾਨ ਕਰਦਾ ਮੈਂ ਉੱਥੇ ਜਾ ਕੇ ਕਰੂੰਗਾ ਹੈ ਨਾ, ਦਾਨ ਉੱਥੇ ਲੱਖਾਂ ਉੱਥੇ ਕਰੂੰਗਾ। ਅਸੀਂ ਬਥੇਰਾ ਕੀਤਾ ਆ, ਫੋਟੋ ਮੈਨੂੰ ਕੋਈ ਤਕਲੀਫ ਨਹੀਂ, ਫੋਟੋ ਜਿਹੜੀ ਮਰਜ਼ੀ ਮੈਂ ਇੰਟਰਨੈਟ ਤੋਂ ਫੋਟੋ ਮੰਗਾ ਦੂੰਗਾ ਬੇਟਾ। ਅਸੀਂ ਖੁਦ ਉੱਥੇ ਦੇ ਮੁੱਖ ਜਥੇਦਾਰ ਆ ਬੇਟਾ, ਅਸੀਂ ਮੁੱਖ ਜਥੇਦਾਰ ਆ ਬੇਟਾ। ਮੈਂ ਇਦਾਂ ਨਹੀਂ ਕਹਿੰਦਾ, ਹੈ ਨਹੀਂ ਕਿਸੇ ਗੁਰਦੁਆਰੇ ਵਾਸਤੇ ਨਹੀਂ ਆਉਂਦੇ, ਠੀਕ ਹੈ। ਬਾਕੀ ਹੈ ਕਿ ਉਹਦਾ ਨਾ ਕਰਦੇ ਚਲੇ ਜਾਂਦੇ ਪੁੱਤ, ਸਾਡਾ ਕਰਦਾ ਨਹੀਂ, ਪਰ ਕਿਸੇ ਨੂੰ ਚੋਰ ਨਾ ਕਹੋ। ਮੈਂ ਚੋਰ ਕਿਹਾ ਨਹੀਂ ਤੈਨੂੰ, ਮੈਂ ਕਿਹਾ ਹੋ ਸਕਦਾ, ਇੰਨਾ ਫਰਕ ਹੈ ਪੁੱਤਰ। ਹੋਏ ਕੀ ਪਤਾ, ਸ਼ਾਇਦ ਅਸੀਂ ਚੋਰ ਹੋਈਏ, ਆਇਆ ਗੁਰਸਿੱਖ ਦੇ ਕੋਲ ਜਾਣਾ ਪੈਂਦਾ ਗੁਰਸਿੱਖ ਨੂੰ। ਜੋ ਪੁੱਤ ਤੇਰੇ ਬਜ਼ੁਰਗਾਂ ਸਮਾਨ ਆ, ਅਸੀਂ ਅਸੀਂ ਚਿੱਟੀ ਦਾੜੀ ਵਾਲੇ ਬਜ਼ੁਰਗ ਆਦਮੀ ਆ, ਅਸੀਂ ਅਦਾਂ ਨਹੀਂ ਕਿਸੇ ਨੂੰ ਬੋਲੀਦਾ ਕੋਈ ਚਿੱਟੀ। ਮੈਂ ਕਿੱਦਾਂ ਬੋਲਿਆ, ਚੋਰ ਤੁਸੀਂ ਕਹਿ ਦਿੱਤਾ, ਮੈਂ ਤੈਨੂੰ ਚੋਰ ਕਿਹਾ ਗੁਰਦੁਆਰੇ ਮੰਗਣਾ ਨਾ ਕਿਸੇ ਵਾਸਤੇ, ਆਪਣੇ ਦਲ ਵਾਸਤੇ, ਠੀਕ ਹੈ। ਚੰਗਾ ਠੀਕ ਹੈ, ਗੁਰੂ ਪਿਆਰਿਓ, ਅਜਿਹੇ ਪ੍ਰਚਾਰ ਪ੍ਰਸਾਰ ਦਾ ਕੀ ਫਾਇਦਾ ਜੇ ਤੁਸੀਂ ਸੜਕਾਂ ਉੱਤੇ ਜਾ ਕੇ ਆਪ ਹੀ ਲੋਕਾਂ ਸਾਹਮਣੇ ਹੱਥ ਅੱਡਣੇ ਨੇ। ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੰਗੀਆਂ ਮਿਸਾਲਾਂ ਦੇਣੀਆਂ ਨੇ, ਚੰਗੀ ਸਿੱਖਿਆ ਦੇਣੀ ਹੈ, ਨਾ ਕਿ ਇਹ ਸਿਖਾਉਣਾ ਹੈ ਕਿ ਅਗਰ UK USA ਜਾਂ ਕੈਨੇਡਾ ਦਾ ਵੀਜ਼ਾ ਲੱਗ ਗਿਆ ਤਾਂ ਹੁਣ ਦੁਕਾਨਾਂ ਦੇ ਵਿੱਚ ਜਾ ਕੇ ਅਸੀਂ ਗ੍ਰਾਈ ਕਰਨੀ ਸ਼ੁਰੂ ਕਰ ਦਈਏ, ਚਾਹੇ ਉਹ ਕਿਸੇ ਵੀ ਨਾਮ 'ਤੇ ਕਿਉਂ ਨਾ ਹੋਵੇ। ਜੇਕਰ ਤੁਸੀਂ ਫੰਡ ਇਕੱਠੇ ਕਰਨੇ ਵੀ ਨੇ, ਜੇਕਰ ਤੁਸੀਂ ਬਾਹਰ ਜਾ ਕੇ ਕਿਸੇ ਚੰਗੇ ਕਾਰਜ ਵਾਸਤੇ ਭੇਟਾ ਲੈਣੀ ਵੀ ਹੈ ਅਤੇ ਤੁਹਾਡੇ ਮਨ ਦੇ ਅੰਦਰ ਚੋਰ ਨਹੀਂ ਹੈ, ਤਾਂ ਬਹੁਤ ਸਰਲ ਜਿਹੇ ਉਸਦੇ ਵੀ ਰਸਤੇ ਨੇ। ਉੱਥੇ ਵਿਦੇਸ਼ ਦੇ ਵਿੱਚ ਜਿੱਥੇ ਵੀ ਗੁਰੂ ਘਰ ਹੈ ਉਸ ਗੁਰੂ ਘਰ ਦੇ ਵਿੱਚ ਜਾ ਕੇ ਤੁਸੀਂ ਅਨਾਊਂਸ ਕਰਵਾ ਸਕਦੇ ਹੋ। ਸ਼ਰਧਾ ਪੂਰਵਕ ਜਿਸ ਵੀ ਸ਼ਰਧਾਲੂ ਦੇ ਅੰਦਰ ਦਾਨ ਕਰਨ ਦੀ ਇੱਛਾ ਹੋਏਗੀ ਉਹ ਆਪ ਹੀ ਆ ਕੇ ਦਾਨ ਕਰ ਜਾਵੇਗਾ, ਨਾ ਕਿ ਸਾਨੂੰ ਉੱਥੇ ਡੋਰ ਟੂ ਡੋਰ ਸ਼ੋਪ ਟੂ ਸ਼ੋਪ ਜਾ ਕੇ ਹੱਥ ਅੱਡ ਕੇ ਪੈਸੇ ਮੰਗਣੇ ਚਾਹੀਦੇ ਨੇ। ਅਸੀਂ ਬਾਹਰ ਜਾ ਕੇ ਅਜਿਹੀਆਂ ਹਰਕਤਾਂ ਕਰਦੇ ਹਾਂ ਤਾਂ ਹੀ ਬਾਹਰ ਦੇ NRIs ਜਾਂ ਜਵਾਨ ਵਰਗ ਕਹਿ ਦਿੰਦੇ ਨੇ ਕਿ ਬਾਬੇ ਭਾਰਤ ਤੋਂ ਵਿਦੇਸ਼ ਤਾਂ ਆ ਜਾਂਦੇ ਨੇ ਵੀਜ਼ੇ ਲਗਵਾ ਕੇ, ਪਰ ਉਰੇ ਆ ਕੇ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਅਜਿਹੇ ਕੌੜੇ ਬੋਲਾਂ ਤੋਂ ਬਚਣ ਵਾਸਤੇ, ਆਪਣੀ ਕੌਮ ਨੂੰ ਸੇਧ ਦੇਣ ਵਾਸਤੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਆਪਣੀਆਂ ਆਉਣ ਵਾਲੀਆਂ ਨਵੀਆਂ ਪਨੀਰੀਆਂ ਨੂੰ ਸੇਧ ਦੇਣ ਵਾਸਤੇ, ਚੰਗਾ ਮੈਸੇਜ ਦੇਣ ਵਾਸਤੇ, ਕਿਰਪਾ ਕਰਕੇ ਅਜਿਹੀ ਕੋਈ ਹਰਕਤ ਨਾ ਕਰੋ ਜਿਸ ਦੇ ਨਾਲ ਕੌਮ ਦੀਆਂ ਨਜ਼ਰਾਂ ਨੀਵੀਆਂ ਹੁੰਦੀਆਂ ਹੋਣ। ਜੇ ਵਿਚਾਰ ਚੰਗੇ ਲੱਗੇ ਹੋਣ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟ 'ਚ ਤੁਸੀਂ ਵਿਅਕਤ ਕਰ ਹੀ ਸਕਦੇ ਹੋ। ਜੇ ਕਿਸੇ ਵੀਰ ਨੂੰ ਕੋਈ ਗੱਲ ਮੇਰੀ ਬੁਰੀ ਲੱਗੀ ਹੋਵੇ, ਹੱਥ ਬੰਨ ਕੇ ਮਾਫੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨ
नोटिफिकेशंस वास्ते बेल नूं रिंग करो।